कदों थोनू एहसास होंदा कि पंजाब दे हकां दे नाल जां घट गिणती हकां दे नाल इस देश दे विच जिहड़ा धोखा हो रहा धक्का हो रहा। मैं पूछना चाहुंदा गवर्नमेंटां नूं कि 37 गुरद्वारां च संत साडे महापुरश संत जरनैल सिंह भिंडरां वाले नहीं सी, सिर्फ 250 बंदा सी जिहड़ा दरबार साहिब दे सी। जे तुसीं इहनां नूं फड़ना सी जां कुछ करना सी तुसीं इहनां दा साढ़े जिहड़े इत्थे सिख लीडर ने ये बकाऊ ने, बिल्कुल बकाऊ ने। जिहड़ा बादल परिवार है, जिन्ना नुकसान बादल परिवार ने सिख कौम का किया किसी ने नहीं किया। ये इंदिरा नाल मीटिंगा करके जिहड़ा उहदा पीए हुंदा सी उत्थे उहदे उहदी अपनी जवानी है भी तय कराने वाले बंदे तुहाडे ही सिख ने। जिहड़ा इहनां दा मुख उसी सिक्योरिटी अफसर से साढ़े को डिस्ट्रिक्ट रोपड़ का सी, हिंदू जेंटलमैन से। उसने खुद दस्या कि सुरिंदर कौर है जी ये टैचों की टैचियाँ नोटा की लगी सी। हथियारबंद संघर्ष के गुप्त सेवा करते हो, फिर उस तो बाद शांति का सुनेहा लेके UNO तक पहुँचते हो, स्विट्जरलैंड पहुँचते हो। मेरे परिवार में मैंने कह दिया तू अपनी दो कौलियाँ लेके पासे हो जा। मेरा सहुरा साहब ने भी बुलाया, मैं कहा मैंने लोड़ नहीं हैगी ना थोड़ी कौलियों की लोड़ है, मैं तो ढोही में तेल लाया वा तुसीं ला के रखियो। सिखी नूं आपां प्यार करदे, अज भी जे साडी सिखी नाल कोई धरोह कर रहा अज भी असीं मरन नूं तैयार हैं, कोई गल नहीं हैगी। मरना एक दिन है, संत साढ़े महापुरश संत जरनैल सिंह भिंडरांवाले कहिंदे ने कुत्ते की मौत मरना तो जमीर की मौत मरीए सब तो वधिया चीज़ है। साढ़े जिहड़े पोलिटिक्स लीडर हैं इत्थे पंजाब दे ये भी नहीं चाहते साढ़े भी ये इतों जित के आईए दिल्ली तो, इन्हों नूं अपना डर है खांदा है। जिदा संत अपने महापुरश संत जरनैल सिंह भिंडरांवाले का डर सी बादल परिवार नूं। की मंगा रखते जदों UNO दे विच आवाज़ चक्कण दी तुसी ने सोची स्विट्जरलैंड तुसी पहुँच गए, उस तो बाद मुख मंग की सी UNO दे विच जिहड़ी रखी जांदी सी ते उसका प्रोसीजर की सी, उसका प्रोसैस की हुंदा सी? सानू परमिशन दिंदी सी गौरमेंट अपना स्विट्जरलैंड हाँ प्रोटेस्ट करने वास्ते, उत्थों दुनिया आती सी देख के भी ये हालात। एक जींदे की फोटो नाल एक अपने शहीद होए की फोटो, शहीद होए फोटो देख के यूरोपियन लोग रोना शुरू करते थे भी थोड़े नाल इन्ना वापरिया हैगा, तुसी देश लई 93-95% शहीदियां दे के देश नूं आजाद कराया। बिल्कुल मुद्दा नहीं जो कोई कहिंदा भी मुद्दा, बिल्कुल साढ़े कोल मुद्दा, सारे धर्मां सत्कार करते सन। संत जरनैल सिंह भिंडरांवाले ने हिंदू परिवारां दीआं कुड़ियां भी वसाईआं साढ़े उरे, जिहड़े संत गिग्गे माजरा सी अपने घट्ट घट 150-200 कुड़ी हिंदू परिवार की वसाई है, असीं खुद आप जांदे रहे उहनां नाल। वाहेगुरू जी का खालसा, वाहेगुरू जी की फतेह। प्राइड पंजाब टीवी ते दोस्तों मित्रों सज्जनों का स्वागत करते हैं जी, मैं संसारदीप। जदों 15 अगस्त 1947 नूं अंग्रेजां दी गुलामी तो भारत देश आजाद हुंदा है तां एक नवा देश होद दे विच आउंदा है जिसका नाम पाकिस्तान रख्या जांदा है। मुहम्मद अली जिन्ना ने आवाज़ चक्की कि मुसलमान कौम नूं, मुसलमान धर्म के लोगों नूं, मुसलमान धर्म के पैरोकारां नूं हिंदुस्तान तो भारत देश तो वख करके एक अपना अलग देश, एक अपना अलग खिता जिहड़ा उत्थे दित्ता जावे। पर पाकिस्तान तो खुद दे विच आ जांदा, पर कहिंदे कि 85% तो ज़्यादा कुरबानियां करन वाली कौम सिख कौम दा अपना देश जिहड़ा है ਉਹ ਕਿਤੇ ਨਾ ਕਿਤੇ ਖਤਮ ਹੋ ਜਾਂਦਾ ਹੈ। ਪੰਜਾਬ ਪੰਜਾਬ ਜਿਹੜਾ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੰਗਰੇਜ਼ਾਂ ਦੇ ਹੱਥ ਚੱਲ ਜਾਂਦਾ ਹੈ, ਅੰਗਰੇਜ਼ਾਂ ਤੋਂ ਆਜ਼ਾਦ ਹੋ ਕੇ ਭਾਰਤ ਸਰਕਾਰ ਪੰਜਾਬ ਦੇ ਉੱਪਰ ਆਪਣਾ ਰੂਲ ਜਿਹੜਾ ਉਹ ਸ਼ੁਰੂ ਕਰ ਦਿੰਦੀ ਆ। ਸਿੱਖਾਂ ਦੀ ਸਮੇਂ-ਸਮੇਂ ਤੇ ਮੰਗ ਇਹ ਰਹਿੰਦੀ ਕਿ ਭਾਰਤ ਦੇਸ਼ ਦੇ ਵਿੱਚ ਰਹਿੰਦੇ ਹੋਏ ਸਾਡੇ ਨਾਲ ਹਮੇਸ਼ਾ ਤੋਂ ਧੱਕਾ ਹੁੰਦਾ ਆਇਆ, ਚਾਹੇ ਉਹ 1984 ਤੋਂ ਬਾਅਦ ਦਾ ਜਿਹੜਾ ਦੌਰ ਹੋਵੇ, ਜਿਵੇਂ ਸਿੱਖ ਨੌਜਵਾਨਾਂ ਦੀਆਂ ਸਰਕਾਰ ਨੇ ਖੂਨ ਦੀ ਹੋਲੀ ਕਹਿ ਸਕਦੇ ਹਾਂ ਕਿ ਖੇਡੀ,
सरकार के खिलाफ ये नौजवानों वालों ऐलाने जंग किया गया 1984 तो लेकर 1994-95 तक बहुत गहगच लड़ाई पंजाब की इस पावन पवित्र धरती के उपर लड़ी गई। हजारां लखां नौजवानों का खून भी डुलिया। इस पहलू के दो पहलू अगे निकल के सामने आते हैं। एक पासे तो हथियारबंद संघर्ष को हमायत करने वाले लोग, हथियारबंद संघर्ष लड़ने वाले साडे नौजवान, दूजे पासे शांति का जिहड़ा होका देने वाले कुछ साडे सूझवान सज्जण ने, जिहड़े UNO तक जां होर वड्डियां वड्डियां संस्थावां तक अपने सिख कौम की, अपने पंजाब की जिहड़ी आवाज़ आ वड्डियां वड्डियां संस्थावां तक लेके जांदे ने, इदां दी शख्सियत साडे नाल मौजूद ने। बाबा कुलदीप सिंह जी, जिथे पंजाब दे विच इक हथियारबंद संघर्ष चल रहा सी, उत्थे इन्हां दे मन दे विच की आया कि पंजाब दे नौजवानों की आवाज़ नूं पंजाब दे विच हो रहे खूनी खेड नूं स्विट्ज़रलैंड दे विच UNO दे विच लेके जाण दी इन्हां ने सोची। बाबा जी वाहिगुरू जी का खालसा, वाहिगुरू जी की फतेह। बाबा जी, गल्लबात शुरू करन तों पहलां थोड़े नाल गल करांगे कि तुसीं संघर्ष दे नाल किस तरह सोच थोड़ी बदली के सिख संघर्ष जिहड़ा वो चल रहा, मैनू इत्थे किसे ना किसे तरीके सेवा करनी चाहिए है, जां कदों थोनू अहसास हुंदा है कि पंजाब दे हक्कां दे नाल जां घट गिणती हक्कां दे नाल इस देश दे विच जिहड़ा धोखा हो रहा, धक्का हो रहा? मेरी अज दी उम्र 65 साल दी है। मैं अपने कोल हंडाया सारा जिहड़ा 84 वाला कांड भी है साडे नाल होया, जिहड़ा साडे दरबार साहब ते अटैक होया, 37 गुरद्वारे ढाए गए। मैं थोड़े मीडिया राही मैं पूछना चाहता गौरमेंटां नूं कि 37 गुरद्वारां च संत साडे महापुरश संत जरनैल सिंह भिंडरां वाले नहीं सी, सिर्फ 250 बंदा सी जिहड़ा दरबार साहब दे सी। जे तुसीं इन्हां नूं फड़ना सी जां कुछ करना सी, तुसीं उन्हां दा खाणा बंद करके पानी बंद करके रोक सकदे सन, उन्हां नूं फड़ सकदे, अरैसट कर सकदे सन। पर ये जिहड़ी सेंटर सरकार है, कांग्रेस जी या कोई भी आती है, जिदा अज BJP है, हमेशा पंजाब नाल धक्का किया। पर क्यों? साढ़े जिहड़े इत्थे सिख लीडर ने ये बकाऊ ने, बिल्कुल बकाऊ ने। जिहड़ा बादल परिवार है, जिन्ना नुकसान बादल परिवार ने सिख कौम का किया किसी ने नहीं किया। ये इंदिरा नाल मीटिंगा करके जिहड़ा उहदा PA हुंदा सी, ਤੁਹਾਨੂੰ ਕਿਆ ਨਾਂ ਸੀ ਮੇਰਾ, ਵਿਚਰ ਗਿਆ ਉਹਦਾ ਨਾਂ, ਉੱਥੇ ਉਹਦੀ ਆਪਣੀ ਜਵਾਨੀ ਹੈ ਵੀ ਟੈਗ ਕਰਾਉਣ ਵਾਲੇ ਬੰਦੇ ਤੁਹਾਡੇ ਹੀ ਸਿੱਖ ਨੇ, ਅੱਜ ਸਾਨੂੰ ਬੇਵਕੂਫ ਬਣਾ ਰਹੇ ਨੇ। ਜਦੋਂ ਇਹਨਾਂ ਨੂੰ ਕੋਈ ਗੱਲ ਹੁੰਦੀ ਹੈ ਵੀ ਫਿਰ ਤਾਂ ਪੰਥ ਖਤਰੇ 'ਚ ਹੈ, ਇਹ ਪੰਥ ਨੂੰ ਡੋਬਣ ਵਾਲੇ ਇਹ ਲੋਕ ਨੇ। ਕਿਉਂਕਿ ਜਦੋਂ ਜੇਤੋਂ ਦੇ ਮੋਰਚੇ 'ਚ ਵੀ ਲੱਗੇ ਸੀ, ਉਸ ਟਾਈਮ ਵੀ ਬਾਦਲ ਦੇ ਦਾਦਾ ਜੀ ਸਨ ਜਿਹੜੇ ਜੇਤੋਂ ਦੇ ਖੂਹ 'ਚ ਇਹਨਾਂ ਨੇ ਜ਼ਹਿਰ ਪਾ ਕੇ 269 ਬੰਦੇ ਸ਼ਹੀਦ ਹੋ ਗਏ ਸੀ ਬਾਦਲ ਪਰਿਵਾਰ ਦੀ ਵਜ੍ਹਾ ਦੇ। ਹਾਂਜੀ, ਉਸ ਤੋਂ 500-600 ਬੰਦਾ ਬੇਹੋਸ਼ ਹੋ ਗਿਆ ਸੀ ਪਾਣੀ ਪੀ ਕੇ, ਕਿਉਂਕਿ ਇੱਦਾਂ ਹੀ ਮਜਿਠਿਆ ਪਰਿਵਾਰ ਹੈ। ਇਹਨਾਂ ਨੂੰ ਜੇਲਦਾਰ ਸੂਬੇਦਾਰ ਆਪਣੇ ਫਲਾਣਾ, ਜਿੰਨੇ ਵੀ ਜੇਲਦਾਰ ਹੋ ਗਏ ਆਪਣੇ, ਇਹ ਹੋ ਗਏ ਪੈਤਪੋਸ ਹੋ ਗਏ, ਇਹ ਸਾਰੇ ਪੁਲਿਸ ਦੇ ਟੋਰ ਸਨ ਉਸ ਟਾਈਮ। ਇਹਨਾਂ ਨੂੰ ਜ਼ਮੀਨਾਂ ਖੁੱਲ੍ਹੀਆਂ ਮਿਲੀਆਂ, ਅੱਜ ਵੀ ਇਹ ਬਿਲਕੁਲ ਨਹੀਂ ਰੱਜੇ, ਕਿਉਂਕਿ ਇਹ ਪੈਸਾ ਦੇਖੋ ਮੁੱਖ ਨਹੀਂ ਹੈਗਾ, ਰੋਟੀ ਦੋ ਰੋਟੀਆਂ ਖਾਣੀਆਂ, ਦੋ ਰੋਟੀਆਂ ਖਾ ਕੇ ਸਾਨੂੰ ਨੀਂਦ ਅੱਛੀ ਆਉਂਦੀ ਹੈ। ਇਹ ਲੋਕ ਨੇ ਜੇ ਸਾਡੇ ਨਾਲ ਦੋ ਸਬਜ਼ੀਆਂ ਵੱਧ ਵੀ ਖਾ ਲੈਣਗੇ, ਖਾਣ ਤੋਂ ਬਾਅਦ ਦੋ ਗੋਲੀਆਂ ਸੌਣ ਦੀ ਵੀ ਲੈਂਦੇ ਆ ਟੈਂਸ਼ਨ ਤੋਂ। ਜਿਹੜਾ ਇਹਨਾਂ ਦਾ ਮੁੱਖ ਉਹ ਸੀ ਸਕਿਉਰਟੀ ਅਫਸਰ ਸੀ, ਉਹ ਸਾਡੇ ਕੋਲ ਜਾਂਦਾ ਸੀ, ਡਿਸਟ੍ਰਿਕਟ ਰੋਪੜ ਦਾ ਸੀ, ਹਿੰਦੂ ਜੈਂਟਲਮੈਨ ਸੀ। ਉਸਨੇ ਖੁਦ ਦੱਸਿਆ ਕਿ ਸੁਰਿੰਦਰ ਕੌਰ ਹੈ ਜਿਹੜੀ, ਇਹ ਟੈਚਾਂ ਦੀ ਟੈਚੀਆਂ ਨੋਟਾਂ ਦੀ ਲੈਂਦੀ ਸੀ। ਸੁਰਿੰਦਰ ਕੌਰ ਸਾਬਕਾ CM ਪੰਜਾਬ ਬਾਦਲ ਸਾਹਿਬ ਦੇ ਵਾਈਫ ਸੀ, ਇਹਨਾਂ ਦੀ ਟੋਟਲੀ ਟੈਚੀਆਂ ਲੈਂਦੇ ਸਨ। ਸਾਰੇ ਪੰਜਾਬ ਨੂੰ ਪਤਾ, ਸਾਰੇ ਇੰਡੀਆ ਨੂੰ ਪਤਾ ਹੈ ਕਿੰਨਾ ਪੈਸਾ ਇਕੱਠਾ ਕੀਤਾ ਇਹਨਾਂ ਨੇ। ਨਿਊਜ਼ੀਲੈਂਡ 'ਚ ਵੀ ਇਹਨਾਂ ਦੇ ਉੱਥੇ ਫਾਰਮ ਨੇ, ਸਵਿਟਜ਼ਰਲੈਂਡ 'ਚ ਵੀ ਪਾਰਕਿੰਗ ਹੈਗੀਆਂ ਇਹਨਾਂ ਦੀਆਂ, ਹੈਂਜੀ, ਕਿੱਥੋਂ ਪੈਸਾ ਆ ਰਿਹਾ? ਗੱਲ ਮੇਰੀ ਤੁਹਾਡੇ 'ਤੇ, ਆਪਾਂ ਘੁੰਮਾ ਕੇ ਆਪਣੇ ਮੁੱਦੇ 'ਤੇ ਥੋੜ੍ਹਾ ਆਈਏ ਕਿ
ਤੁਸੀਂ ਦੱਸ ਰਹੇ ਸੀ ਕਿ ਗੁਪਤ ਸੇਵਾ ਸਿੱਖ ਸੰਘਰਸ਼ ਜਿਹੜਾ ਹਥਿਆਰਬੰਦ ਸੰਘਰਸ਼ ਚੱਲਦਾ ਸੀ ਉੱਥੇ ਤੁਸੀਂ ਨੇ ਕੀਤੀ ਜਿੰਨੀ ਤੁਹਾਤੋਂ ਹੋਈ ਉਸ ਤੋਂ ਬਾਅਦ ਪਹਿਲਾਂ ਤਾਂ ਉਸ ਸੇਵਾ ਬਾਰੇ ਗੱਲ ਕਰੀਏ ਕਿ ਕਦੋਂ ਤੋਂ ਤੁਸੀਂ ਮੂਵਮੈਂਟ ਦੇ ਸਮਰਥਨ ਦੇ ਵਿੱਚ ਉਤਰ ਗਏ ਕਦੋਂ ਤੋਂ ਅਹਿਸਾਸ ਹੋਇਆ ਕਿ ਜਿਹੜੇ ਨੌਜਵਾਨਾਂ ਨੇ ਹਥਿਆਰ ਚੱਕੇ ਨੇ ਕਿਤੇ ਨਾ ਕਿਤੇ ਆਪਣੇ ਹੱਕ ਲੈਣ ਲਈ ਸਹੀ ਚੱਕੇ ਜਿਹੜੇ ਸਾਡੇ ਇੱਥੇ ਸੀ ਸੰਤ ਸਿੰਘ ਗੀਗੇ ਮਾਜਰਾ ਬਸੇਸ਼ ਸਿੰਘ ਲੋਹਾਰੀ ਆਪਣੇ ਸੁਖਵਿੰਦਰ ਸਿੰਘ ਸੀ ਆਪਣੇ ਸੰਗਰੂਰ ਤੋਂ ਸਿੱਖ ਉਪਾ ਕਹਿੰਦੇ ਸਨ ਅੱਜ ਕੱਲ੍ਹ ਜਰਮਨ ਹੈ ਭਤੇੜੀ ਸੀ ਆਪਣੇ ਰਾਜਵੇ ਦੇ ਨਾਲ ਪਿੰਡ ਹੈ ਉਹਦਾ ਉਸ ਟਾਈਮ ਜਦੋਂ ਸੰਘਰਸ਼ ਚੱਲ ਰਿਹਾ ਸੀ ਦੇਖੋ ਤਕਲੀਫ ਸਭ ਨੂੰ ਸੀ ਸਾਡੇ ਧਰਮਾਂ ਨੂੰ ਢਾਇਆ ਗਿਆ ਜਿਹੜੇ ਸਮਝਦੇ ਸੀ ਵੀ ਹਾਂ ਸਿੱਖ ਕੌਮ ਨਾਲ ਮਾੜਾ ਹੋ ਰਿਹਾ ਪਰ ਗੌਰਮਿੰਟਾਂ ਨੇ ਬਿਲਕੁਲ ਨਹੀਂ ਸਮਝਿਆ ਅਸੀਂ ਮੁਲਾਜ਼ਮ ਹੁੰਦੇ ਹੋਏ ਵੀ ਅਸੀਂ ਇਸ ਸੇਵਾ ਨਾਲ ਇਹਨਾਂ ਦੀ ਉਹਨਾਂ ਦੀ ਸੇਵਾ ਕੀਤੀ ਹੈ ਤੁਸੀਂ ਮਤਲਬ ਕਿਸੇ ਮਹਿਕਮੇ ਦੇ ਵਿੱਚ ਮੈਂ ਮਾਰਕੀਟ ਬੈਠੀ ਮੁਲਾਜ਼ਮ ਸੀ ਉਸ ਤੋਂ ਬਾਅਦ ਅਸੀਂ ਸੇਵਾ ਕੀਤੀ ਹੈ ਸਾਡੇ ਕੋਲ ਆਉਂਦੇ ਸੀ ਰੋਪੜ ਮੁੰਡੇ ਰੋਪੜ ਦੇ ਮੁੰਡੇ ਜਿੰਨੇ ਵੀ ਸਾਡੇ ਯਾਰ ਦੋਸਤ ਸੀ ਪਰ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਖਤਮ ਕਰਦੇ ਰਹੇ ਹਾਂ ਅਸੀਂ ਜਿੰਨਾ ਕਿ ਮੇਰੇ ਕੋਲ ਸੇਵਾ ਹੋਈ ਆ ਮੈਂ ਗੁਪਤ ਰਹਿ ਕੇ ਸੇਵਾ ਕੀਤੀ ਹੈ ਸਾਡੇ ਸਤਿਕਾਰਯੋਗ ਸਨ ਸੰਤ ਸਿੰਘ ਗਿੱਗੇ ਮਾਜਰਾ ਉਹ ਕਹਿੰਦੇ ਭਾਅ ਜੀ ਮੈਨੂੰ ਭਾਅ ਜੀ ਕਹਿੰਦਾ ਜੀ ਵੀ ਤੁਸੀਂ ਨਾ ਆਓ ਤੁਸੀਂ ਪਿੱਛੇ ਹੋ ਕੇ ਸੇਵਾ ਕੀਤ ਕਰੋ ਹਾਂ ਹਾਂ ਹਥਿਆਰ ਨਾ ਚੱਕੋ ਅਸੀਂ ਤਾਂ ਦੇਖੋ ਮੈਦਾਨ 'ਚ ਆ ਗਏ ਜਿਹੜੇ ਸਾਡੇ ਆਪਣੇ ਯਾਰ ਦੋਸਤ ਮੁੰਡੇ ਸਨ ਸਾਡੇ ਰਾਜਪੁਰੇ ਦੇ ਸੀ ਮੇਰਾ ਜ਼ਿਆਦਾ ਰਾਜਪੁਰੇ ਅਸੀਂ ਇਕੱਠੇ ਰਹੇ ਹਾਂ ਜਦੋਂ ਸਰਵਿਸ ਕੀਤੀ ਸੀ ਮੈਂ ਕਿਵੇਂ 'ਚ ਕਦੇ ਵੀ ਇੱਕ ਘੰਟੇ ਤੋਂ ਬਾਅਦ ਦੋ ਘੰਟੇ ਤੋਂ ਬਾਅਦ ਮੈਂ ਕਦੇ ਦਫ਼ਤਰ 'ਚ ਨਹੀਂ ਰਿਹਾ ਹੈਗਾ ਉਸ ਤੋਂ ਬਾਅਦ ਜੀ ਮੈਂ 43 ਦਿਨ ਇੰਡੀਆ ਆਪਣੇ ਦਿੱਲੀ ਲਾ ਕੇ ਆਇਆ ਦਿੱਲੀ ਵੀ ਅਸੀਂ ਕੋਈ ਕੰਮ ਗਏ ਸੀ ਸੰਤ ਸਿੰਘ ਗਿੱਗੇ ਮਾਜਰਾ ਸੀ ਹੋਰ ਸੀ ਸਾਡੇ ਨਾਲ ਦੋ ਗੱਡੀਆਂ ਸੀ 43 ਦਿਨ ਆਇਆ ਸਾਡੇ ਮੇਰੀ ਰਜਿਸਟਰ ਖਾਲੀ ਪਿਆ ਸੀ ਬਿਲਕੁਲ ਹੀ ਕਿਸੇ ਨੇ ਨਾ ਗੈਰ ਹਾਜ਼ਰੀ ਲਾਈ ਨਾ ਛੁੱਟੀ ਲਾਈ ਆ ਕੇ ਮੈਂ ਆਪਣੀ ਹਾਜ਼ਰੀ ਲਾਈ ਖੁਦ ਆ ਕੇ ਐਸ ਡੀ ਐਮ ਸਾਹਿਬ ਉਸ ਤੋਂ ਬਾਅਦ ਮੈਨੂੰ ਐਸ ਡੀ ਐਮ ਸਾਹਿਬ ਨੇ ਬੁਲਾਇਆ ਵੀ ਕਾਕਾ ਕੀ ਕੀਤਾ ਤੈਂ ਮਹਾ ਜੀ ਖਾਲੀ ਪਿਆ ਸੀ ਖਾਨੇ ਇਸ ਕਰਕੇ ਮੈਂ ਆ ਹਾਜ਼ਰੀ ਲਾ ਲਈ ਕਹਿੰਦਾ ਅੱਗੇ ਤੋਂ ਖਿਆਲ ਰੱਖਿਓ ਮੈਂ ਠੀਕ ਹੈ ਜੀ ਅਤੇ ਬਾਬਾ ਜੀ ਹਥਿਆਰਬੰਦ ਸੰਘਰਸ਼ ਦੇ ਵਿੱਚ ਗੁਪਤ ਸੇਵਾ ਕਰਦੇ ਹੋ ਫਿਰ ਉਸ ਤੋਂ ਬਾਅਦ ਸ਼ਾਂਤੀ ਦਾ ਸੁਨੇਹਾ ਲੈ ਕੇ ਯੂ ਐਨ ਓ ਤੱਕ ਪਹੁੰਚਦੇ ਹੋ ਸਵਿਟਜ਼ਰਲੈਂਡ ਦੇ ਵਿੱਚ ਪਹੁੰਚਦੇ ਹੋ ਇਹ ਪਰਿਵਰਤਨ ਕਿੱਥੋਂ ਆਉਂਦਾ ਕਿ ਜਿਹੜਾ ਬੰਦਾ ਕਿਸੇ ਸਮੇਂ ਹਥਿਆਰਬੰਦ ਸੰਘਰਸ਼ ਦੀ ਇੱਕ ਤਰ੍ਹਾਂ ਨਾਲ ਸਪੋਰਟ ਕਰ ਰਿਹਾ ਉਹ ਫਿਰ ਸ਼ਾਂਤੀ ਦਾ ਸੁਨੇਹਾ ਲੈ ਕੇ ਪਹੁੰਚਦਾ ਐਡੀ ਵੱਡੀ ਸੰਸਥਾ ਦੇ ਤੱਕ ਅਸੀਂ ਜਦੋਂ ਮੈਂ 86 'ਚ ਸਾਨੂੰ ਅੰਬਾਲੇ ਉਰੇ ਧਰਨਵੀ ਬੋਰਡਰ 'ਤੇ ਚੱਕ ਲਿਆ ਸੀ ਇੱਕ ਮੁੰਡਾ ਹੋਰ ਸੀ ਮੇਰੇ ਨਾਲ ਅਰੈਸਟ ਕਰ ਲਿਆ ਤਿੰਨ ਦਿਨ ਮੇਰੇ ਨਾਲ ਬਹੁਤ ਕਟਾਈ ਕੀਤੀ ਮੇਰੀ ਅੱਜ ਵੀ ਮੇਰੀ ਸੈਲੇ 'ਚ ਪਿੰਨੀਆਂ ਪੱਥਰ ਵਰਗੀ ਹੋ ਜਾਂਦੀਆਂ ਹਲੇ ਵੀ ਮਤਲਬ ਸਰੀਰ 'ਤੇ ਉਸਦਾ ਅਸਰ ਜਿਹੜਾ ਹੈ ਅਸਰ ਹੈਗਾ ਹਲੇ ਵੀ ਅਸਰ ਹੈਗਾ ਪਰ ਪਰਮਾਤਮਾ ਦੀ ਬਹੁਤ ਤਕੜੀ ਮਿਹਰ ਹੈ ਮੇਰਾ ਪਰਿਵਾਰ ਮੈਨੂੰ ਆਪ ਕਹਿੰਦਾ ਸੀ ਇਹ ਮਰੂਗਾ ਭੁੱਖਾ ਮਰਨਾ ਇਹਨੇ ਮੇਰੇ ਪਰਿਵਾਰ ਨੇ ਮੈਨੂੰ ਕਹਿੰਦਾ ਸੀ ਤੂੰ ਆਪਣੀ ਦੋ ਕੌਲੀਆਂ ਲੈ ਕੇ ਪਾਸੇ ਹੋ ਜਾ ਮੇਰਾ ਸਹੁਰਾ ਸਾਹਿਬ ਨੂੰ ਵੀ ਬੁਲਾਇਆ ਮੈਂ ਕਿਹਾ ਮੈਨੂੰ ਲੋੜ ਨਹੀਂ ਹੈਗੀ ਨਾ ਤੁਹਾਡੀ ਕੌਲੀਆਂ ਦੀ ਲੋੜ ਹੈ ਮੈਂ ਤਾਂ ਢੋਹੀ ਨੂੰ ਤੇਲ ਲਾਇਆ ਵਾ ਤੁਸੀਂ ਲਾ ਕੇ ਰੱਖਿਓ ਮੈਂ ਆਪਣੇ ਪਰਿਵਾਰ ਤੋਂ ਵੀ ਕਿਤੇ ਸੰਘਰਸ਼ ਦਾ ਕਹਿ ਲਓ ਕਿ ਇੰਨਾ ਜਨੂਨ ਸੀ ਜਾਂ ਇੰਨਾ ਜ਼ੋਰ ਸੀ ਕਿ ਪਰਿਵਾਰ ਤੋਂ ਵੀ ਬਾਗੀ ਹੋ ਕੇ ਬਾਬਾ ਕੁਲਦੀਪ ਸਿੰਘ ਜੀ ਖੜ੍ਹ ਜਦੋਂ ਸਾਡੇ ਅਸੀਂ ਤਿੰਨ ਭਰਾ ਸੀ ਤਾਏ ਚਾਚਾ 8-9 ਭਰਾ ਸੀ ਸਾਡੇ ਫਾਦਰ ਹਰ 5 ਭਰਾ ਸੀ ਸਾਡੇ ਚਾਚਾ ਸੀ ਸਰਜੀਵਨ ਸਿੰਘ ਚੇਅਰਮੈਨ ਰਹੇ ਨੇ ਆਪਣੇ ਮਾਰਕਫਿੱਟ ਦੇ ਚੰਗੇ ਲੀਡਰ ਰਹੇ ਕਾਂਗਰਸ ਦੇ ਉਹਨੇ ਮੈਨੂੰ ਜੱਫੀ ਪਾਈ ਬੇਟਾ ਵੀ ਇੱਦਾਂ ਨਹੀਂ ਕਰਨਾ ਚਲੋ ਚਾਚਾ ਜੀ ਨੇ ਜੱਫੀ ਪਾਈ ਉਹਨਾਂ ਦੀ ਬਹੁਤ ਤਕੜੀ ਦੇਣ ਹੈ ਮੈਨੂੰ ਕੋਪਰੇਟਿਵ ਮਹਿਕਮੇ 'ਚ ਪਹਿਲਾਂ ਰਿਹਾ ਮੈਂ ਉਸ ਤੋਂ ਬਾਅਦ ਮਾਰਕੀਟ ਕਮੇਟੀ 'ਚ ਮੈਨੂੰ ਜੁਆਇਨ ਕਰਾਇਆ ਉਹਨਾਂ ਨੇ ਸਾਡੇ ਮੇਰਾ ਬ੍ਰਦਰ ਦੋਵੇਂ ਬ੍ਰਦਰ ਅਸੀਂ ਤਿੰਨ ਬ੍ਰਦਰ ਤਿੰਨੇ ਇੱਕ ਸੈਕਟਰੀ ਲੱਗਿਆ ਹੋਇਆ ਸੀ ਇੱਕ ਮੰਡੀ ਬੋਰਡ ਆਪਣੇ ਸੈਕਟਰੀ ਲੱਗੇ ਸੀ ਮਾਰਕੀਟ ਕਮੇਟੀ ਡੇਰਾ ਬਸੀ ਉਹ ਪਿੱਛੇ 5-6 ਸਾਲ ਰਿਟਾਇਰ ਹੋਏ ਨੇ ਤਾਂ ਸਿਰਫ ਜਿਹੜੇ ਸਾਡੇ ਮੇਰੇ ਸ਼ੁਰੂ ਤੋਂ ਹੀ ਆਪਣੇ ਪਰਿਵਾਰ ਨਾਲ ਵਿਚਾਰ ਨਹੀਂ ਮਿਲਦੇ ਸੀ ਅਸੀਂ ਮੈਂ ਸਿੱਖੀ ਨੂੰ ਆਪਾਂ ਪਿਆਰ ਕਰਦੇ ਹਾਂ ਅੱਜ ਵੀ ਜੇ ਸਾਡੀ ਸਿੱਖੀ ਨਾਲ ਕੋਈ ਧਰੋਹ ਕਰ ਰਿਹਾ ਅੱਜ ਵੀ ਅਸੀਂ ਮਰਨ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਹੈਗੀ ਮਰਨਾ ਇੱਕ ਦਿਨ ਹੈ ਸੰਤ ਸਾਡੇ ਮਹਾਂਪੁਰਸ਼ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕਹਿੰਦੇ ਨੇ ਕੁੱਤੇ ਦੀ ਮੌਤ ਮਰਨਾ ਤੋਂ ਜ਼ਮੀਰ ਦੀ ਮੌਤ ਮਰੀਏ ਸਭ ਤੋਂ ਵਧੀਆ ਚੀਜ਼ ਹੈ ਤੁਹਾਨੂੰ ਪਿੱਛੇ ਯਾਦ ਕਰਨਗੇ ਦੁਨੀਆ ਜਿੰਨੇ ਵੀ ਸਾਡੇ ਸਿੰਘ ਸ਼ਹੀਦ ਹੋਏ ਨੇ
ਉਹਨਾਂ ਦੀ ਇੱਕ ਜੀਵਨੀ ਲਿਖੀ ਜਾਣੀ ਹੈ। ਅੱਜ ਵੀ ਜੋ ਸੰਘਰਸ਼ ਚੱਲ ਰਿਹਾ, ਸਾਡੇ 700-800 ਬੰਦਾ ਸ਼ਹੀਦ ਹੋਇਆ, ਇਹਨਾਂ ਦੀ ਵੀ ਇੱਕ ਜੀ ਇੱਥੇ ਬੱਚਿਆਂ ਨੂੰ, ਸਾਡੇ ਬੱਚਿਆਂ ਨੂੰ ਕਿਤਾਬਾਂ ਪੜ੍ਹਾਈ ਜਾਣੀਆਂ, ਕਿਉਂਕਿ ਗੌਰਮਿੰਟਾਂ ਪੰਜਾਬ ਨੂੰ ਸਿਰਫ ਪੰਜਾਬ ਹੀ ਬੋਲਣ ਵਾਲਾ ਹੈ ਜਿਹੜਾ ਇੰਡੀਆ 'ਚ ਹੈਗਾ। ਚਲੋ ਜਿਹੜਾ ਹਰਿਆਣਾ ਪੰਜਾਬ ਇੱਕ ਮਹਾਂ ਪੰਜਾਬ ਸੀ, ਇਹੀ ਬੋਲ ਸਕਦੇ ਤੇ, ਪਰ ਇਸ ਨੂੰ ਦੱਬਣੇ ਵਾਸਤੇ, ਇਸ ਨੂੰ ਥੱਲੇ ਲਿਆਉਣ ਵਾਸਤੇ ਸਾਡੇ ਜਿਹੜੇ ਪੋਲੀਟਿਕਲ ਲੀਡਰ ਹੈ ਇੱਥੇ ਪੰਜਾਬ ਦੇ, ਇਹ ਵੀ ਨਹੀਂ ਚਾਹੁੰਦੇ ਸਾਡੇ ਵੀ ਇਹ ਇੱਥੋਂ ਜਿੱਤ ਗਿਆ ਜੀ ਦਿੱਲੀ ਤੋਂ। ਇਹਨਾਂ ਨੂੰ ਆਪਣਾ ਡਰ ਖਾਂਦਾ, ਜਿੱਦਾਂ ਸੰਤ ਆਪਣੇ ਮਹਾਂਪੁਰਸ਼ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਡਰ ਸੀ ਬਾਦਲ ਪਰਿਵਾਰ ਨੂੰ ਵੀ ਕੱਲ੍ਹ ਨੂੰ ਮੇਰੀ ਮੁੱਖ ਮੰਤਰੀ ਜਾ ਸਕਦੀ ਹੈ। ਇਹਨਾਂ ਨੇ ਆਪਣਾ ਖੇਲ ਖੇਲ ਕੇ ਸੰਤਾਂ ਨੂੰ ਸ਼ਹੀਦ ਕਰਾਇਆ, 1.5-2 ਲੱਖ ਬੰਦਾ ਸਾਡੇ ਮੁੰਡਿਆਂ ਨੂੰ ਸ਼ਹੀਦ ਕਰਾਇਆ ਇਹਨਾਂ ਨੇ। ਅੱਜ ਫਿਰ ਆਪਣੇ ਆਪ ਨੂੰ ਪੰਥਕ ਕਵਾ ਰਹੇ ਨੇ। ਇਹਨਾਂ ਨੇ ਸ਼੍ਰੋਮਣੀ ਕਮੇਟੀ ਖਾ ਕੇ, ਤੁਸੀਂ ਦੇਖ ਲਓ ਤੁਹਾਨੂੰ ਕਮਰਾ ਨਹੀਂ ਮਿਲੇਗਾ ਬਿਨਾਂ ਸਿਫਾਰਸ਼ ਤੋਂ, ਹਰ ਖਾਲੀ ਕਮਰੇ ਪਏ ਨੇ, ਜਦੋਂ ਤੱਕ ਸਿਫਾਰਸ਼ ਹੀ ਲਵਾਉਂਦੇ ਤੁਹਾਨੂੰ ਕਮਰਾ ਨਹੀਂ ਦਿੰਦੇ। ਮੇਰਾ ਸਵਾਲ ਤੁਹਾਨੂੰ ਇਹ ਆ ਕਿ UNO ਦੇ ਵਿੱਚ ਕੀ ਮੰਗਾਂ ਰੱਖਦੇ ਸੀ ਤੁਸੀਂ, ਜਦੋਂ UNO ਦੇ ਵਿੱਚ ਆਵਾਜ਼ ਚੱਕਣ ਦੀ ਤੁਸੀਂ ਨੇ ਸੋਚੀ, ਸਵਿਟਜ਼ਰਲੈਂਡ ਤੁਸੀਂ ਪਹੁੰਚ ਗਏ, ਉਸ ਤੋਂ ਬਾਅਦ ਮੁੱਖ ਮੰਗ ਕੀ ਸੀ UNO ਦੇ ਵਿੱਚ ਜਿਹੜੀ ਰੱਖੀ ਜਾਂਦੀ ਸੀ, ਅਤੇ ਉਸ ਦਾ ਪ੍ਰੋਸੀਜਰ ਕੀ ਸੀ, ਉਸ ਦਾ ਪ੍ਰੋਸੈਸ ਕੀ ਹੁੰਦਾ ਸੀ? ਜਿਹੜਾ ਸਾਡੇ ਹਰ ਸਾਲ ਅਸੀਂ ਇੱਕ ਰੋਸ ਮੁਜ਼ਾਹਰਾ ਕਰਦੇ ਸਾਂ ਉੱਥੇ। ਕਿਹੜੇ ਸਾਲ ਦੇ ਵਿੱਚ ਦੀ ਸ਼ੁਰੂਆਤ ਕੀਤੀ? ਸ਼ੁਰੂ 'ਚ ਮੈਂ 89 ਦਾ ਗਿਆ ਵਾ, ਉਸ ਤੋਂ ਬਾਅਦ ਜਿਹੜੇ ਸਿੰਘ ਪਹਿਲਾਂ ਗਏ ਹੋਏ ਸੀ ਉਹ ਕਰਦੇ ਸੀ, ਉਹਦੇ ਨਾਲ ਅਸੀਂ ਰਹੇ ਹਾਂ, ਉਹਨਾਂ ਜੁੜ ਕੇ ਜਾ ਕੇ ਫਿਰ ਉੱਥੋਂ ਜਦੋਂ ਅਸੀਂ ਹਰੇਕ ਜਿੰਨੇ ਵੀ ਆਪਣੇ ਸਾਡੇ ਵੀਰ ਸਾਡੇ ਭਰਾ ਸ਼ਹੀਦ ਹੋਏ ਹਾਂ, ਇਕੱਲੇ ਇਕੱਲੇ ਦੇ ਫੋਟੋਆਂ ਆਪਾਂ ਜਿੱਦਾਂ ਕਿ ਸਟੈਂਡ ਬਣਿਆ ਵਾ ਦੋਵੇਂ ਪਾਸੇ ਫੋਟੋਆਂ ਲਾ ਕੇ, ਹਾਂਜੀ ਖੜਕੂ ਸਿੰਘਾਂ ਦੀਆਂ ਜਿੰਨੇ ਵੀ ਆਪਣੇ ਸ਼ਹੀਦ ਹੋਏ ਸੀ ਪੰਜਾਬੀ, ਉਹਨਾਂ ਦੀਆਂ ਫੋਟੋਆਂ ਲਾ ਕੇ ਸਾਰਾ ਦਿਨ ਅਸੀਂ ਉੱਥੇ ਰਹਿੰਦੇ ਸੀ। ਇੱਕ ਦਿਨ ਦੀ ਸਾਡੀ ਹੁੰਦੀ ਸੀ, ਉਹ ਸਾਨੂੰ ਪਰਮਿਸ਼ਨ ਦਿੰਦੀ ਸੀ ਗੌਰਮੈਂਟ ਆਪਣਾ ਸਵਿਟਜ਼ਰਲੈਂਡ, ਹਾਂਜੀ ਪ੍ਰੋਟੈਸਟ ਕਰਨ ਵਾਸਤੇ। ਉੱਥੋਂ ਦੁਨੀਆ ਆਉਂਦੀ ਸੀ ਦੇਖ ਕੇ ਵੀ ਇਹ ਹਾਲਾਤ, ਇੱਕ ਜਿਉਂਦੇ ਦੀ ਫੋਟੋ ਨਾਲ ਇੱਕ ਆਪਣਾ ਸ਼ਹੀਦ ਹੋਏ ਦੀ ਫੋਟੋ, ਜਦੋਂ ਆਪਣੇ ਸ਼ਹੀਦ ਹੋਏ ਫੋਟੋਆਂ ਦੇਖ ਕੇ ਯੂਰਪੀਅਨ ਲੋਕ ਰੋਣਾ ਸ਼ੁਰੂ ਕਰਦੇ ਸੀ ਵੀ ਤੁਹਾਡੇ ਨਾਲ ਇੰਨਾ ਵਾਪਰਿਆ ਹੈਗਾ, ਤੁਸੀਂ ਦੇਸ਼ ਲਈ 93-95% ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ। ਪਰ ਅਸੀਂ ਉਹਨਾਂ 'ਚ ਇਹੀ ਮੰਗ ਕਰਦੇ ਸਾਨੂੰ ਇਨਸਾਫ਼ ਮਿਲਣਾ ਚਾਹੀਦਾ, 84 ਦਾ ਇਨਸਾਫ਼ ਮਿਲਣਾ ਚਾਹੀਦਾ। ਅੱਜ ਤੱਕ ਸਾਨੂੰ 35-36 ਸਾਲ ਹੋ ਗਏ, ਸਾਨੂੰ 84 ਦਾ ਇਨਸਾਫ਼ ਨਹੀਂ ਦਿੱਤਾ। ਤੁਸੀਂ ਲਾ ਲਓ 15 'ਚ ਸਾਡੇ ਵਰਗਾੜੀ ਵਾਲਾ ਕਾਂਡ ਹੋਇਆ, ਕੋਟਪੁਰੇ ਵਾਲਾ ਹੋਇਆ, ਉਹਦੇ 'ਚ ਵੀ ਅਸੀਂ ਆਪ ਸੀ, ਇੱਥੇ ਦਾਦੂਵਾਲ ਨਾਲ ਜੁੜੇ ਹੋਏ ਸਨ, ਉਹਦੇ ਨਾਲ ਵੀ ਅਸੀਂ ਜਾਂਦੇ ਰਹੇ ਹਾਂ, ਬੱਸਾਂ ਲੈ ਕੇ ਵੀ ਗਏ, 2-2 ਬੱਸਾਂ 10-10 ਗੱਡੀਆਂ ਲੈ ਕੇ ਵੀ। ਜਦੋਂ 15 'ਚ ਸੰਘਰਸ਼ ਆਪਣੇ ਬਣਾਇਆ ਗਿਆ ਸੀ ਆਪਣੇ ਖਾਲਸਾ, ਉਦੋਂ ਵੀ ਮੈਂ ਸਟੇਜ 'ਤੇ ਜਦੋਂ 5 ਜਥੇਦਾਰਾਂ ਦਾ ਨਾਂ ਲਿਆ, ਪੂਰੇ ਅਸੀਂ ਸਟੇਜ 'ਤੇ ਸੀ, ਯੂਰਪਨ ਤੋਂ 300-400 ਬੰਦਾ ਆਇਆ ਹੋਇਆ ਸੀ, ਮੈਂ ਤਾਂ ਖੁਦ ਇੱਥੇ ਸੀ, 300-400 ਬੰਦਾ ਯੂਰਪ ਤੋਂ ਆਇਆ ਹੋਇਆ ਸੀ। UNO ਦੇ ਵਿੱਚ ਮੰਗ ਰੱਖੀ ਜਾਂਦੀ ਸੀ, ਤੁਸੀਂ ਦੱਸਦੇ ਹੋ ਕਿ ਆਮ ਲੋਕ ਜਿਹੜੇ ਨੇ ਉਹ ਹੰਝੂ ਗੇਰਦੇ ਸੀ, ਉਹ ਰੋਂਦੇ ਸੀ ਹੋਇਆ ਤਸ਼ੱਦਦ ਸੁਣ ਕੇ ਜਾਂ ਫੋਟੋਜ਼ ਵਗੈਰਾ ਦੇਖ ਕੇ। UNO ਦੇ ਅੰਦਰ ਜਿਹੜੇ ਆਮ ਦੇਸ਼ ਮੈਂਬਰ ਸੀ, ਯੂਰਪੀਅਨ ਦੇਸ਼ ਹੋਣ ਚਾਹੇ ਜਾਂ UNO ਪ੍ਰੈਜ਼ੀਡੈਂਟ ਜਿਹੜੇ ਉਸ ਟਾਈਮ ਦੇ ਸੀ, ਉਹਨਾਂ ਨਾਲ ਜਦੋਂ ਤੁਹਾਡੀ ਗੱਲਬਾਤ ਹੁੰਦੀ ਹੋਊਗੀ, ਓਬੀਅਸ ਗੱਲ ਆ, ਉਹ ਤੁਹਾਡੀ ਗੱਲਬਾਤ ਸੁਣਦੇ ਹੋਣਗੇ, ਉਹਨਾਂ ਦਾ ਕੀ ਰਿਐਕਸ਼ਨ ਆਉਂਦਾ ਸੀ ਤੁਹਾਡੀਆਂ ਚਿੱਠੀਆਂ ਪੜ੍ਹ ਕੇ, ਜਾਂ ਕੀ ਉਹ ਤੁਹਾਨੂੰ ਕਹਿੰਦੇ ਸੀ ਜਦੋਂ ਤੁਸੀਂ ਉਹਨਾਂ ਨਾਲ ਇਸ ਮੁੱਦੇ 'ਤੇ ਗੱਲਬਾਤ ਕਰਦੇ? ਜਦੋਂ ਪ੍ਰੋਟੈਸਟ ਕਰਦੇ ਤੇ ਅਸੀਂ ਉੱਥੇ ਫੋਟੋਆਂ ਦੇਖ ਕੇ ਉਹ ਮਹਿਸੂਸ ਕਰਦੇ ਹਾਂ ਵੀ ਤੁਹਾਡੇ ਨਾਲ ਬਹੁਤ ਧੱਕਾ ਹੋ ਰਿਹਾ। ਜਿਹੜੀ UNO ਵੀ ਜਿਹੜੀ ਵੱਡੇ ਕੰਟਰੀ ਨੇ ਇਹ ਰਲੇ ਵੇ ਨੇ, ਇਹ ਵੀ ਰਲੇ ਵੇ ਨੇ, ਜਿਹੜੇ ਵੱਡੇ ਕੰਟਰੀ ਜਿੱਦਾਂ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਇਹ ਰਲੇ ਵੇ, ਇਹ ਨਹੀਂ ਚਾਹੁੰਦੇ ਵੀ ਆਮ ਪਬਲਿਕ ਵਾਸਤੇ ਅਸੀਂ ਦੂਜੇ ਨੂੰ ਦੇਸ਼ ਨੂੰ ਆਪਣੇ ਲਿੰਕ ਤੋੜੀਏ। ਮਤਲਬ ਭਾਰਤ ਸਰਕਾਰ ਦੇ ਨਾਲ ਇੱਕ ਤੁਸੀਂ ਕਹਿੰਦੇ ਇੱਕ ਨਹੀਂ ਤੋੜਨਾ ਚਾਹੁੰਦੇ ਅਸੀਂ, ਸਾਡੇ ਜਿਹੜੇ ਉੱਥੇ ਮੁੰਡੇ ਹਾਈਜੈਕਰ ਸੀ ਜਾਂ ਦੂਜੇ ਮੁੰਡੇ ਸੀ ਆਪਣੇ ਸਾਰੇ ਸਾਡੇ ਭਰਾ ਸੀ, ਅਸੀਂ ਸੰਘਰਸ਼ ਕਰਦੇ ਰਹੇ ਹਾਂ ਆਪਣੇ ਹੱਕਾਂ ਵਾਸਤੇ, ਸਾਨੂੰ ਹੱਕ ਮਿਲਣੇ ਚਾਹੀਦੇ, ਪੰਜਾਬ ਨੂੰ ਆਪਣਾ ਪੂਰਾ ਅਧਿਕਾਰ ਮਿਲਣਾ ਚਾਹੀਦਾ, ਕਿਉਂਕਿ ਜੇ ਸਾਨੂੰ ਸਟੇਟ ਨੂੰ ਅਧਿਕਾਰ ਨਹੀਂ ਦਿੰਦੇ ਤਾਂ ਤੁਸੀਂ ਲਾ ਲਓ ਹੁਣ ਬੇਟਾ, ਅੱਜ ਕੋਈ ਤੁਹਾਡੀ ਕੋਈ ਅਸੀਂ ਤੁਸੀਂ ਪਿੰਡ ਦਾ ਬਿਜ਼ਨਸ ਕਰ ਰਹੇ ਹਾਂ, ਤੁਹਾਡੀ ਉਹਦੀ ਸਾਰੀ ਕੀਮਤ ਲਾ ਕੇ ਆਪਣਾ ਨਫ਼ਾ ਲਾ ਕੇ ਫਿਰ ਤੁਸੀਂ ਅੱਗੇ ਸੇਲ ਕਰਦੇ ਹਾਂ। ਜ਼ਿਮੀਂਦਾਰ ਇੱਕ
ਇਹ ਜਿਹਾ ਕਿ ਜਿਹੜਾ ਸਾਰੇ ਕੰਟਰੀਆਂ ਆਲ ਕੰਟਰੀ ਨੂੰ ਇਸਨੂੰ ਆਪਣੇ ਇੰਡੀਆ ਨੂੰ ਖਾਣਾ ਦੇ ਰਹੇ ਨੇ ਉਹਦੀ ਫਸਲ ਦਾ ਮੁੱਲ ਕੌਣ ਲਾ ਰਿਹਾ? ਸੈਂਟਰਲ ਗੌਰਮੈਂਟ ਆਪਣਾ ਅਧਿਕਾਰ ਆਪਣੇ ਕੋਲ ਨੇ। ਸਾਡੇ ਮਹਾਂਪੁਰਸ਼ ਸਤਿੰਦਰ ਜਰਨੈਲ ਸਿੰਘ ਜਦੋਂ ਉਹਨਾਂ ਨੇ 84 ਤੋਂ ਪਹਿਲਾਂ ਇਹ ਸੰਘਰਸ਼ ਰਚਿਆ ਸੀ ਜਿਹੜੇ 18 ਮਤੇ ਸਨ ਉਹਦੇ 'ਚ ਕਿਤੇ ਵੀ ਖਾਲਿਸਤਾਨ ਦਾ ਕੋਈ ਮੁੱਦਾ ਨਹੀਂ ਸੀ ਸਾਡਾ, ਬਿਲਕੁਲ ਮੁੱਦਾ ਨਹੀਂ। ਜੋ ਕੋਈ ਕਹਿੰਦਾ ਵੀ ਮੁੱਦਾ, ਬਿਲਕੁਲ ਸਾਡੇ ਕੋਲ ਮੁੱਦਾ, ਸਾਰੇ ਧਰਮਾਂ ਸਤਿਕਾਰ ਕਰਦੇ ਸਨ। ਸੰਤ ਜਰਨੈਲ ਸਿੰਘ ਪਿੰਡਰਾਲੇ ਨੇ ਹਿੰਦੂ ਪਰਿਵਾਰਾਂ ਦੀਆਂ ਕੁੜੀਆਂ ਵੀ ਵਸਾਈਆਂ ਸਾਡੇ ਉਰੇ, ਜਿਹੜੇ ਸੰਤ ਗਿੱਗੇ ਮਾਜਰਾ ਸੀ ਆਪਣੇ, ਘੱਟੋ ਘੱਟ 150-200 ਕੁੜੀ ਹਿੰਦੂ ਪਰਿਵਾਰ ਦੀ ਵਸਾਈ ਹੈ, ਅਸੀਂ ਖੁਦ ਆਪ ਜਾਂਦੇ ਰਹੇ ਉਹਨਾਂ ਨਾਲ, ਸਾਡੇ ਨਾਲ ਕੋਈ ਵਿਤਕਾ ਨਹੀਂ ਹੈ। ਦੇਖੋ ਧਰਮ ਉਹਨਾਂ ਦਾ ਸਤਿਕਾਰਯੋਗ ਹੈ, ਸਾਡਾ ਧਰਮ ਸਾਡੇ ਸਤਿਕਾਰਯੋਗ ਆ, ਪਰ ਜਿਹੜੇ ਵਿੱਚ ਸ਼ਿਵ ਸੈਨਾ ਹੋ ਗਈ, RSS ਹੋ ਗਈ, ਇਹ ਸਿਰਫ ਘਰ 'ਚ ਬੈਠ ਕੇ ਭੌਂਕ ਸਕਦੇ ਨੇ, ਘਰ 'ਚ ਆ ਕੇ ਸਿੱਖਾਂ ਬਾਰੇ ਗਲਤ ਬੋਲਦੇ ਨੇ। ਸਾਡੇ ਨਾਲ ਵੀ ਇੱਥੇ ਹੋਈ ਹੈ, ਕੁਛ ਰਾਜਪੂਤ ਰਾਣਾ ਦੇ ਆਪਣੇ ਬੱਚੇ ਸੀ 18-20 ਸਾਲ ਦੇ, ਉਹ ਜਦੋਂ ਚਲਾ ਆਪਣਾ ਜੂਨ ਆਉਂਦੀ ਸੀ ਉਹਨਾਂ 'ਚ ਆਪਣਾ ਪਹਿਲੇ ਹਫ਼ਤੇ 'ਚ ਸਾਡੇ ਧਰਮ ਬਾਰੇ, ਸਾਡੀਆਂ ਬੀਬੀਆਂ ਬਾਰੇ, ਸਾਡੀਆਂ ਭੈਣਾਂ ਬਾਰੇ ਗਲਤ ਬੋਲਦੇ ਸਨ। ਅਸੀਂ ਸਾਡੇ ਜਿਹੜਾ ਹੁਣ DSP ਮੌਜੂਦਾ DSP ਹੈ ਬਹੁਤ ਸਤਿਕਾਰਯੋਗ ਹੈ, ਅਸੀਂ 3 ਵਾਰੀ ਉਹਨਾਂ ਨੂੰ ਬਖਸ਼ ਦਿਆ, ਫਿਰ ਅਸੀਂ ਕਿਹਾ ਸੀ ਜੇ ਅੱਗੇ ਵਾਸਤੇ ਥਾਣੇ 'ਚ ਮੈਂ ਖੁਦ ਕਿਹਾ ਸੀ ਜੇ ਅੱਗੇ ਵਾਸਤੇ ਇਹ ਦੁਬਾਰੇ ਗਲਤੀ ਕਰਦੇ ਹਾਂ ਅਸੀਂ ਥਾਣੇ ਨਹੀਂ ਆਉਂਗੇ, ਪਹਿਲਾਂ ਆਪਣਾ ਕੰਮ ਨਿਬੇੜ ਕੇ, ਜਿੱਦਾਂ ਨੂੰ ਸਾਡੇ ਨਿਹੰਗ ਸਿੰਘਾਂ ਨੇ ਕੀਤਾ ਹੈ ਜੀ। ਅਸੀਂ ਕਿਸੇ ਧਰਮ ਨੂੰ ਥੱਲੇ ਨਹੀਂ ਲਾਉਂਦੇ, ਆਪਣੇ ਪੁੱਜਣ ਹੋ ਗਏ ਨਾ ਪੁੱਜੋ, ਜਿਸ ਮਰਜ਼ੀ ਫੋਟੋ ਲਾਈਏ, ਅਸੀਂ ਆਪਣੇ ਗੁਰਦੁਆਰਾ ਸਾਹਿਬ ਜਿਸ ਮਰਜ਼ੀ ਫੋਟੋ ਲਾਈਏ। ਅਤੇ ਬਾਬਾ ਜੀ ਤੁਸੀਂ ਕਿਹਾ ਕਿ ਉੱਥੇ ਦੇ ਜਿਹੜੇ UNO ਦੇ ਨੁਮਾਇੰਦੇ ਸੀ, ਇੱਕ ਹਿਰਦਾ ਉਹਨਾਂ ਦਾ ਬਲੁੰਦਰਿਆ ਜਾਂਦਾ ਸੀ ਜਦੋਂ ਹਾਲਾਤ ਸੁਣਦੇ ਸੀ, ਜਾਂ ਹੈ ਨਾ ਉਹਨਾਂ ਦੇ ਹੋਰ ਦੇਸ਼ ਜਿਹੜੇ ਉੱਥੇ ਦੇ ਮੈਂਬਰ ਸੀ ਉਹਨਾਂ ਵੱਲੋਂ ਕੋਈ ਸਮਰਥਨ ਤੁਹਾਨੂੰ ਉਸ ਤੁਹਾਡੀ ਮੁਹਿੰਮ ਨੂੰ ਕੁਝ ਮਿਲਿਆ, ਜਾਂ ਸਿਰਫ ਇੱਕ ਤੁਸੀਂ ਆਪਣਾ ਪ੍ਰੋਟੈਸਟ ਕਰਦੇ ਸੀ, ਕੋਈ ਇੱਕ ਵਾਰੀ ਸਿੰਪਥੀ ਉਹ ਤੁਹਾਡੇ ਸਾਹਮਣੇ ਰੱਖਦੇ ਸੀ, ਉਹਦੇ ਬਾਅਦ 'ਚ ਚੁੱਪ ਹੋ ਜਾਂਦੇ ਸੀ? ਜਿਹੜਾ ਇਹ ਨਾ ਬੇਟਾ ਆਪਣਾ, ਇਹ ਜਦੋਂ ਅਸੀਂ ਜਾਂਦੇ ਸੀ ਉੱਥੇ ਸਾਰੇ ਇੱਕ ਵਾਰੀ ਕਹਿੰਦੇ ਵੀ ਤੁਹਾਡੇ ਨਾਲ ਮਾੜਾ ਹੋਇਆ, ਜਦੋਂ ਵੀ ਅਸੀਂ ਜਾਣਾ ਸਾਨੂੰ ਸਿਫਤੀ ਦਿੰਦੇ ਸੀ ਕਿ ਵੀ ਹਾਂ ਤੁਹਾਡੇ ਨਾਲ ਮਾੜਾ ਹੋ ਰਿਹਾ ਪੰਜਾਬ ਨਾਲ, ਪਰ ਜਦੋਂ ਉੱਪਰ ਜਾਣਾ ਉੱਥੇ ਜਾ ਕੇ ਕੋਈ ਜਿਹੜੇ ਸਾਡੇ ਪੰਜਾਬ ਦੇ ਲਿੰਕ ਆਪਣਾ ਇੰਡੀਆ ਦੇ ਲਿੰਕ ਹੈ ਉਸ ਨੂੰ ਤੋੜਨੇ ਵਾਸਤੇ ਮਜ਼ਬੂਰ ਨਹੀਂ ਹੁੰਦੇ ਜਿਹੜੇ ਕੰਟਰੀ ਨੇ, ਜਿਹੜੇ ਵੱਡੇ ਕੰਟਰੀ ਨੇ। ਇਸ ਕਰਕੇ ਸੰਘਰਸ਼ ਨੂੰ ਪੂਰੀ ਸੱਟ ਵੱਜੀ ਹੈ ਸਾਡੇ ਸੰਘਰਸ਼ ਨੂੰ, ਪਰ ਸੰਘਰਸ਼ ਨੂੰ ਸੱਟ ਵੱਜਣ ਦਾ ਕਾਰਨ ਕਈ ਨੇ, ਕਿਉਂਕਿ ਇੱਥੇ ਵੀ ਸਾਡੇ ਜਥੇਬੰਦੀਆਂ 'ਚ ਵੀ, ਭਾਵੇਂ ਕਿਸੇ ਵੀ ਜਥੇਬੰਦੀ, ਕਿਹੜੀ ਵੀ ਜਥੇਬੰਦੀ ਹੈ ਆਪਾਂ ਨਹੀਂ ਕਹਿੰਦੇ, ਉਹਨਾਂ 'ਚ ਵੀ ਫੁੱਟ ਪੈ ਗਈ ਸੀ, ਆਪਸ 'ਚ ਫੁੱਟ ਪੈ ਗਈ, ਇੱਕ ਦੂਜੇ ਨੂੰ ਖੁਦ ਅਸੀਂ ਮਰਾਉਣ ਲੱਗੇ। ਜੇ ਸਾਡੇ ਜਥੇਬੰਦੀਆਂ ਦੇ ਲੋਕ ਕਹਿੰਦੇ ਵੀ ਪੁਲਿਸ ਵਾਲਿਆਂ ਨੂੰ ਮਾਰ ਦਿਓ, ਪੁਲਿਸ 'ਚ ਕੌਣ ਆ? ਸਾਡੇ ਹੀ ਬੱਚੇ ਨੇ, ਸਾਡੇ ਹੀ ਸਭ ਕੁਛ ਨੇ। ਜਦੋਂ 88 ਤੋਂ ਬਾਅਦ ਇਹ ਗੱਲ ਹੋਣ ਲੱਗੀ ਪੁਲਿਸ ਵਾਲਿਆਂ ਨੂੰ ਜਿਹੜਾ ਮਰਜ਼ੀ ਨੂੰ ਮਾਰ ਦਿਓ, ਉਸ ਤੋਂ ਬਾਅਦ ਖਾਤਮਾ ਹੋਇਆ, ਖਾਤਮਾ ਸ਼ੁਰੂ ਹੋ ਗਿਆ ਸੀ। ਮੈਂ ਤੁਹਾਨੂੰ ਦੱਸਦਾ ਵੀ ਅਸੀਂ ਬਲਾਚੌਰ ਤੋਂ ਆ ਰਹੇ ਸੀ, ਮੋਟਰਸਾਈਕਲ ਸੀ ਸਾਡੇ ਕੋਲ, ਬੁਲਟ 2 ਜਣੇ ਸੀ, ਕਾਲੀ ਲੋਈਆਂ 'ਚ ਪੀਲੀ ਪੱਗਾਂ ਬੰਨ੍ਹੀ ਸੀ, ਰਾਤ ਦੇ 10:30 ਵਜੇ ਸੀ। ਉਹ ਮੁੰਡਾ ਕਹਿਣ ਲੱਗਿਆ ਵੀ ਮੋਟਰਸਾਈਕਲ ਪਿੱਛੇ ਬਣਾ, ਬਿਲਕੁਲ ਨਹੀਂ ਮੋੜਨਾ ਹੈਗਾ। ਜਾਗਰ ਸਿੰਘ ਆਪਣਾ SH ਹੁੰਦੇ ਸੀ, ਉੱਥੇ ਜਾ ਕੇ ਫਤਿਹ ਬੁਲਾਈ, ਫਤਿਹ ਬੁਲਾ ਕੇ ਆਪਣਾ SDM ਤੋਂ ਸਾਡੇ ਕਾਰਡ ਬਣੇ ਹੋਏ ਸੀ, ਜਿਹੜੇ ਡੰਟੀ ਕਾਰਡ ਹੈ, ਮੈਂ ਦਿਖਾਇਆ ਵੀ, ਇੱਦਾਂ ਕਰਕੇ ਅਸੀਂ ਉਰੇ ਹੁਸ਼ਿਆਰਪੁਰ ਇੱਕ ਪਿੰਡ 'ਚ ਗਏ ਸੀ, ਦੇਰ ਹੋ ਗਈ ਉੱਥੇ। ਉਹ ਕਹਿੰਦੇ ਜਦੋਂ ਫੋਨ ਹੈ ਨਹੀਂ ਸੀ, ਉਹਨਾਂ ਨੇ ਚਿੱਟ ਬਣਾ ਕੇ ਦੇ ਦਿਓ, ਰੋਪੜ ਤੱਕ ਤੁਹਾਨੂੰ ਚੈੱਕ, ਤੁਹਾਨੂੰ ਕੋਈ ਵੀ ਚੈੱਕ ਕਰੇ ਤਾਂ ਇਹ ਦਿਖਾ ਦਿਓ। ਇਹਨਾਂ ਸਤਿਕਾਰ ਜੇ ਆਪਾਂ ਹੀ ਆਪਣੇ ਬੱਚਿਆਂ ਨੂੰ ਹੀ ਮਾਰਨਾ ਸ਼ੁਰੂ ਕਰ ਦਈਏ, ਜੇ ਦੇਖੋ ਪੁਲਿਸ 'ਚ ਸਾਡੇ 'ਚ ਵੀ ਗੰਦੇ ਆਂਡੇ, ਸਾਡੇ 'ਚ ਵੀ ਹੋ ਸਕਦੇ ਨੇ, ਪੁਲਿਸ 'ਚ ਵੀ ਗੰਦੇ ਆਂਡੇ ਹੈ ਆ, ਹਰੇਕ ਧਰਮ 'ਚ ਬੈਠੇ ਹਨ, ਇੱਕ ਇਕੱਲੇ ਧਰਮ 'ਚ ਨਹੀਂ, ਸਾਰੇ ਧਰਮਾਂ 'ਚ ਬੈਠੇ ਹਨ। ਇਸ ਕਰਕੇ ਆਪਾਂ ਨੂੰ ਰਲ ਮਿਲ ਕੇ ਸੰਘਰਸ਼ ਕਰਨ ਜਿੱਤਣਾ ਚਾਹੀਦਾ ਹੈ। ਅਤੇ ਬਾਬਾ ਜੀ ਜਦੋਂ ਤੁਸੀਂ ਆਪਾਂ ਹੁਣ ਸਮਾਪਤੀ ਵੱਲ ਲੈ ਕੇ ਜਾਣੀ ਆ, ਸਮਾਂ ਕਿਉਂਕਿ ਬਹੁਤ ਮੈਂ ਤੁਹਾਡਾ ਲੈ ਲਿਆ, ਜਦੋਂ ਤੁਸੀਂ ਉੱਥੇ ਬੋਲਦੇ ਸੀ ਸਰਕਾਰਾਂ ਦੇ ਖਿਲਾਫ਼, ਭਾਰਤ ਸਰਕਾਰ ਦੇ ਖਿਲਾਫ਼ ਜਾ ਕੇ ਬੋਲਦੇ ਸੀ, ਤਾਂ ਭਾਰਤ ਸਰਕਾਰ ਤੋਂ ਉਹਨਾਂ ਦੇ ਉੱਥੇ ਬੈਠੇ ਨੁਮਾਇੰਦਿਆਂ ਵੱਲੋਂ ਤੁਹਾਡੇ ਉੱਪਰ ਕੋਈ ਪ੍ਰੈਸ਼ਰ ਪਾਇਆ ਜਾਂਦਾ ਸੀ, ਜਾਂ ਤੁਹਾਨੂੰ ਕੋਈ ਕਿਹਾ ਜਾਂਦਾ ਸੀ ਕਿ
ਤੁਸੀਂ ਇੱਦਾਂ ਨਾ ਕਰੋ, ਤੁਸੀਂ ਆਪਣੇ ਹੀ ਦੇਸ਼ ਦੇ ਖਿਲਾਫ ਜਾ ਕੇ ਇਸ ਤਰ੍ਹਾਂ ਦਾ ਪ੍ਰਚਾਰ ਇੰਟਰਨੈਸ਼ਨਲ ਲੈਵਲ 'ਤੇ ਜਿਹੜਾ ਕਰ ਰਹੇ ਹਾਂ? ਅਸੀਂ ਉਹਨਾਂ ਨੂੰ ਸਾਡੇ ਕੋਲ ਗੁਰਦੁਆਰਾ ਸਾਹਿਬ ਆਉਂਦੇ ਸੀ ਪਹਿਲਾਂ, ਅਸੀਂ ਕਿਹਾ ਵੀ ਤੁਸੀਂ ਪਾਇਆ ਸੰਗਤ ਆ ਕੇ ਆ ਸਕਦੇ ਹੋ, ਬੈਠ ਸਕਦੇ ਹੋ। ਅਸੀਂ ਜਦੋਂ ਮੈਂ 89 'ਚ ਗਏ, ਅਸੀਂ ਜਦੇ ਹੀ ਪਹਿਲਾਂ ਜਿਹੜੇ ਆਪਣੇ ਸਾਡੇ ਵੀਰ ਸਨ ਉੱਥੇ ਗੁਰਦੁਆਰਾ ਸਾਹਿਬ, ਉਹ ਉੱਥੇ ਆ ਕੇ ਲੈਕਚਰ ਵੀ ਦਿੰਦੇ ਸੀ ਜਿਹੜੇ ਮੈਸੀ ਵਾਲੇ। ਕਿਹੜੇ ਕਿਹੜੇ ਨੁਮਾਇੰਦੇ ਸੀ, ਕੋਈ ਮੁੱਖ ਨੁਮਾਇੰਦਾ ਜਿਹੜਾ ਉੱਥੇ? ਅੰਬੈਸਟਰ ਹੀ ਆਉਂਦੇ ਸੀ ਸਾਰੇ, ਜਿਹੜੇ ਨਾਮ ਕਿਸੇ ਦਾ ਯਾਦ ਹੋਵੇ ਜ਼ਹਿਨ ਦੇ ਵਿੱਚ? ਅਗਨੀ, ਇੱਦਾਂ ਤਾਂ ਮੇਰੇ ਨਾਂ ਨਹੀਂ ਹੈਗਾ, ਅਗਨੀ ਕੁਛ ਸੀ ਅੰਬੈਸਟਰ ਸੀ ਜਿਹੜੇ ਆਉਂਦੇ ਸੀ। ਉਹ ਅਸੀਂ ਬੰਦ ਕੀਤੇ ਹਾਂ, ਜਦੋਂ ਤੱਕ ਸਾਨੂੰ ਇਨਸਾਫ਼ ਨਹੀਂ ਮਿਲਦਾ ਤੁਸੀਂ ਆ ਕੇ ਸਟੇਜ 'ਤੇ ਨਹੀਂ ਬੋਲ ਸਕਦੇ ਗੁਰਦੁਆਰਾ ਸਾਹਿਬ। ਸੰਗਤ ਤੁਸੀਂ ਦਰਸ਼ਨ? ਹਾਂ, ਤੁਸੀਂ ਆ ਸਕਦੇ, ਤੁਹਾਨੂੰ ਕੋਈ ਨਹੀਂ ਰੋਕ ਸਕਦਾ ਤੁਸੀਂ। ਅਸੀਂ 89 'ਚ ਅਸੀਂ ਬੰਦ ਕਰਤੇ ਸੀ, ਅਸੀਂ ਅੱਜ ਤੱਕ ਬਣ ਨਹੀਂ ਦੇ। ਅੱਜ ਤੱਕ ਉਹ ਅਸੂਲ ਨੇ ਜਿਹੜੇ ਮਤਲਬ ਕਾਇਮ ਨੇ, ਉਹ ਅਸੂਲ ਬਣਾਉਣ ਵਾਲਿਆਂ ਦੇ ਵਿੱਚ ਮਤਲਬ ਤੁਹਾਡਾ ਵੀ ਇੱਕ ਯੋਗਦਾਨ ਜਿਹੜਾ? ਮੈਂ ਇੱਥੇ ਘੱਟ ਘੱਟ 16-17 ਸਾਲ ਪ੍ਰੈਜ਼ੀਡੈਂਟ ਰਿਹਾ ਗੁਰਦੁਆਰਾ ਸਾਹਿਬ ਦਾ। ਅਸੀਂ ਬਿਲਕੁਲ ਬੰਦ ਕੀਤੇ ਵੀ ਜਦੋਂ ਤੱਕ ਸਾਨੂੰ ਇਨਸਾਫ਼ ਨਹੀਂ ਦਿੰਦੇ ਤੁਸੀਂ ਸਾਡੇ ਆ ਕੇ ਉਹਦਾ ਸਟੇਜ 'ਤੇ ਨਹੀਂ ਬੋਲ ਸਕਦੇ ਗੁਰੂ ਘਰ ਦੇ। ਆਓ ਸੰਗਤ ਬਣ ਕੇ ਆਓ ਤਾਂ ਸਤਿਕਾਰ ਹੋਊਗਾ, ਕੋਈ ਪ੍ਰੋਬਲਮ ਨਹੀਂ ਹੈਗੀ, ਪਰ ਜੇ ਸਾਡੇ ਨਾਲ ਧੱਕਾ ਕਰ ਰਹੇ ਨੇ ਫਿਰ ਸਾਡੇ ਤਾਂ ਸਾਨੂੰ ਸਾਡੇ ਤਾਂ ਭੂਆ ਦੇ ਮੁੰਡੇ ਤਾਂ ਹੈ ਨਹੀਂ ਵੀ ਅਸੀਂ ਤੁਹਾਨੂੰ ਕਰਨਗੇ। ਉਸ ਤੋਂ ਬਾਅਦ ਤੁਸੀਂ ਵਾਪਸ ਆ ਗਏ ਅੱਜ ਕੱਲ੍ਹ ਪੰਜਾਬ ਦੇ ਵਿੱਚ, ਆਪਣਾ ਜਿਹੜਾ ਜੀਵਨ ਆ ਜਿਹੜਾ ਬਤੀਤ ਕਰ ਰਹੇ ਹੋ ਉਸ ਦੇਸ਼ ਦੇ ਵਿੱਚ, ਸਵਿਟਜ਼ਰਲੈਂਡ ਜਿਹੇ ਦੇਸ਼ ਦੇ ਵਿੱਚ ਇੰਨਾ ਲੰਮਾ ਸਮਾਂ ਸ਼ਾਂਤੀ ਦਾ ਤੁਸੀਂ ਨੇ ਹੋਕਾ ਦਿੱਤਾ, UNO ਤੱਕ ਤੁਸੀਂ ਨੇ ਆਵਾਜ਼ ਚੱਕੀ, ਉਸ ਤੋਂ ਬਾਅਦ ਵਾਪਸ ਆਉਣ ਦਾ, ਪੰਜਾਬ ਦੇ ਵਿੱਚ ਵਾਪਸ ਆਉਣ ਦਾ ਕਿੱਦਾਂ ਸਬੱਬ ਬਣਿਆ, ਕੀ ਖਿੱਚ ਲਿਆ ਤੁਹਾਨੂੰ ਵਾਪਸ ਆਪਣੇ ਦੇਸ਼? ਜਦੋਂ 2011 'ਚ ਸਾਡੇ ਫਾਦਰ ਸਾਹਿਬ, ਸਾਡੇ ਛੋਟੇ ਬ੍ਰਦਰ ਸਨ, ਉਹ ਆਸਟ੍ਰੇਲੀਆ ਚਲੇ ਗਏ ਜਿਹੜੇ ਸੈਕਟਰੀ ਲੱਗੇ ਸਨ, ਉਸ ਤੋਂ ਆਪਾਂ ਨੇ, ਮੈਂ 11 'ਚ ਆ ਗਿਆ। 11 'ਚ ਆ ਕੇ ਮਾਦਰ ਫਾਦਰ ਸੀ, ਬਿਰਧ ਸੀ ਸਾਡੇ, ਹੁਣ ਪਿਛਲੇ ਸਾਲ ਹੋ ਕੇ, ਪਿਛਲੇ ਸਾਲ ਇਹ ਸਾਡੇ ਜਨਵਰੀ 'ਚ ਫਾਦਰ ਸਾਹਿਬ ਦੀ ਸਪੈਰ ਹੋਏ ਨੇ, ਮਾਦਰ ਸਾਡੀ ਕਿ ਸਾਲ 1.5 ਸਾਲ ਪਹਿਲਾਂ ਸਪੈਰ ਹੋ ਗਈ ਸੀ, ਪਰ ਅੱਜ ਵੀ ਅਸੀਂ ਆਪਣੀ ਕੌਮ ਨਾਲ ਖੜਿਆ। ਮੈਂ ਭਾਵੇਂ ਜੇ ਸਾਡੇ ਗੱਲ ਕੋਈ ਧੱਕਾ ਕਰਦਾ, ਅੱਜ ਵੀ ਅਸੀਂ ਨਾਲ ਖੜਾਂਗੇ, ਭਾਵੇਂ ਸਾਨੂੰ ਕੁਰਬਾਨੀਆਂ ਦੇਣੀਆਂ ਪੈਣ। ਜਿੱਦਾਂ ਕਿ ਜ਼ਿਮੀਂਦਾਰਾਂ ਦਾ ਹੁਣ ਆਪਣੇ ਕਿਸਾਨਾਂ ਦਾ ਚਾਰਾ ਮੋਰਚਾ ਚੱਲਿਆ, ਉਹਦੇ 'ਚ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਜਿਹੜਾ ਟੈਂਟ ਬਣਾਇਆ ਇਹ ਸਾਡੇ ਗੁਰੂ ਮਾਨਯ ਗ੍ਰੰਥ ਨਿਸ਼ਕਾਮ ਸੋਸਾਇਟੀ ਨੇ ਖੁਦ ਬਣਾ ਕੇ ਦਿੱਤਾ ਇਹਨਾਂ ਨੂੰ। ਅਸੀਂ 5 ਬੰਦੇ ਹਮੇਸ਼ਾ ਉੱਥੇ ਰਹਿੰਦੇ ਨੇ, ਬਿਲਕੁਲ ਹੀ ਰਹਿੰਦੇ ਹਾਂ ਸ਼ਾਂਤਮਈ ਨਾਲ। ਮੇਰਾ ਪਰਿਵਾਰ ਆ ਜਿਹੜਾ ਆਸਟ੍ਰੇਲੀਆ ਹੈ, 250 ਜੀ ਆਸਟ੍ਰੇਲੀਆ ਨੇ। ਸਾਡਾ ਇੱਕ ਬੇਟਾ ਮੇਰੇ ਕੋਲ, 3 ਭਰਾਵਾਂ ਕੋਲ ਇਕੱਲਾ ਇਕੱਲਾ ਬੇਟਾ। ਸਾਡਾ ਚੰਗਾ ਬਿਜ਼ਨਸ ਹੈ, ਆਪਣੇ ਚਾਚੇ ਤਾਇਆਂ ਦਾ ਚੰਗਾ ਬਹਿਰਾ, ਮਤਲਬ ਜਿਹਨੂੰ ਕਹਿ, ਬਹੁਤ ਵਧੀਆ ਬਿਜ਼ਨਸ ਹੈ। ਕਿਉਂਕਿ ਬਾਬਾ ਜੀ, ਲਾਸਟ ਸਵਾਲ ਆ, ਸਮਾਪਤੀ ਹੁਣ ਇਸ ਇੰਟਰਵਿਊ ਦੀ ਆਪਾਂ ਨੂੰ ਕਰਨੀ ਪੈਣੀ ਆ, ਕਿ ਉਸ ਟਾਈਮ ਖੜਕੂ ਸੰਘਰਸ਼ ਚੱਲਦਾ ਸੀ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਕਿ ਨਜਾਇਜ਼ ਵੀ ਬਹੁਤ ਮਾਰੇ ਗਏ, ਤੁਸੀਂ ਨੇ ਉਹ ਆਵਾਜ਼ ਇੰਟਰਨੈਸ਼ਨਲ ਲੈਵਲ 'ਤੇ ਲੈ ਕੇ ਗਏ। ਅੱਜ ਸੰਨ 2021 ਚੱਲ ਰਿਹਾ, ਅਕਾਲ ਤਖ਼ਤ ਸਾਹਿਬ ਦੇ ਉੱਪਰ ਹਮਲਾ ਹੋਏ ਨੂੰ 37-38 ਸਾਲ ਹੋ ਚੁੱਕੇ ਨੇ, ਉਸ ਸਮੇਂ ਦਾ ਹਾਲਾਤ ਅਤੇ ਅੱਜ ਦੇ ਹਾਲਾਤ, ਕੋਈ ਪਰਿਵਰਤਨ ਆਇਆ, ਤੁਹਾਡੀ ਆਵਾਜ਼ ਦਾ ਕੁਝ ਫਾਇਦਾ ਹੋਇਆ, ਆਵਾਜ਼ ਚੱਕੀ ਦਾ, ਜਾਂ ਫਿਰ ਸਥਿਤੀ ਜਿਹੜੀ ਆ ਉੱਥੇ ਦੀ ਉੱਥੇ ਖੜੀ? ਨਹੀਂ, ਪਰਿਵਰਤਨ ਜ਼ਰੂਰ ਆਇਆ। ਉਸ ਟਾਈਮ ਪੁਰਾਣੇ ਟਾਈਮ ਜਦੋਂ ਮੀਡੀਆ ਨਹੀਂ ਸੀ, ਜਿਹੜਾ ਇਹ ਆਪਣੇ ਲੋਕਲ ਮੀਡੀਆ ਜਿੱਦਾਂ ਤੁਸੀਂ ਆਏ ਹੈ, ਜਿਹੜਾ ਹੁਣ ਮੀਡੀਆ ਕੁਛ ਗੋਦੀ ਮੀਡੀਆ, ਜਿੱਦਾਂ ਕਿ ਹੁਣ ਆਪਣੇ ਦਿੱਲੀ 26 ਜਨਵਰੀ ਉਹਨਾਂ ਨੇ ਸਾਡੇ ਵਾਸਤੇ ਭੰਡ ਪ੍ਰਚਾਰ ਕਰਿਆ, ਇਨਸਾਨ ਸਾਹਿਬ ਸੀ ਇੱਕ, ਜਿਹੜਾ ਉੱਥੇ ਪਹਿਲਾਂ ਵੀ ਲੱਗਦਾ ਸੀ, ਇੱਥੇ ਦਿੱਲੀ ਵਾਲੇ ਪ੍ਰੋਗਰਾਮ ਕਰਦੇ ਆ, ਘੱਟੋ ਘੱਟ 100-150 ਇਨਸਾਨ ਸਾਹਿਬ ਲੱਗਦੇ ਨੇ, ਪਰ ਇਹਨਾਂ ਨੇ ਸਾਨੂੰ ਇਹੋ ਜਿਹਾ ਮੂਰਤ 'ਤੇ ਲੈ ਕੇ ਮੋੜ 'ਤੇ ਖੜਾ ਤਾ ਲੈ ਕੇ ਵੀ ਇਹ ਖਾਲਿਸਤਾਨੀ ਨੇ, ਇਹ ਫਲਾਣੇ ਅੱਤਵਾਦੀ ਨੇ, ਫਲਾਣੇ ਹੈ। ਵੀ ਅਸੀਂ ਤਾਂ ਦੇਖੋ, ਪੰਜਾਬ ਨੇ ਇੰਨੀ ਬੜੀ ਕੁਰਬਾਨੀ ਕਰਾ ਕੇ ਕਰਕੇ ਇਹਨਾਂ ਨੂੰ ਆਜ਼ਾਦ ਕਰਾਇਆ, ਇਹੀ ਲੋਕ ਸਾਨੂੰ ਸਾਡੇ ਨਾਲ ਧੱਕਾ ਕਰ ਰਹੇ ਨੇ। ਧੱਕਾ ਕਰਨ ਦਾ ਕੀ ਮਤਲਬ ਹੈ? ਜਿਹੜੇ ਸਾਡੀਆਂ ਸਟੇਟਾਂ ਦੀਆਂ ਗੌਰਮੈਂਟਾਂ ਇਹ ਬਿਲਕੁਲ ਲਈ ਨਹੀਂ ਚਾਹੁੰਦੀਆਂ ਕਿ ਜਿਹੜੇ ਕਿਸਾਨੀ ਹੈ ਇਹਨੇ ਦੇ ਵਿੱਚ ਜਿੱਤ ਕੇ ਆਈਏ। ਜੇ ਅੱਜ ਅਸੀਂ ਪਹਿਲਾਂ ਜਦੋਂ ਸੰਤਾਂ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਮਹਾਂਪੁਰਸ਼ ਸਨ, ਉਦੋਂ ਵੀ ਮਦਦ ਕਰ ਦਿੰਦੇ, ਇਹੀ ਅਧਿਕਾਰ ਸੀ ਜਿਹੜੇ ਅੱਜ ਅਸੀਂ ਮੰਗ ਰਹੇ ਹਾਂ। ਉਸ ਟਾਈਮ ਹੀ ਅਸੀਂ ਮੰਗ ਨਾਲ ਮਦਦ 'ਚ ਖੜ੍ਹ ਜਾਂਦੇ ਤਾਂ ਸਾਨੂੰ ਇੱਥੇ ਇਹ ਮੌਕਾ ਦੇਖਣ ਦੀ ਕੋਈ ਉਹ ਨਹੀਂ ਸੀ। ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਆਪਣਾ ਕੀਮਤੀ ਸਮਾਂ ਸਾਡੇ ਜੀ ਕੀ ਫਤਿਹ ਜੀ। ਸੋ ਪਿਆਰੇ ਦੋਸਤੋ, ਜਿੱਥੇ 1984 ਤੋਂ ਬਾਅਦ ਆਪਾਂ ਨੇ ਪਹਿਲਾਂ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਇੱਕ ਸੰਘਰਸ਼ ਚੱਲਿਆ, ਹਥਿਆਰਬੰਦ ਸੰਘਰਸ਼ ਚੱਲਿਆ, ਸਟੇਟ ਵੱਲੋਂ, ਪੰਜਾਬ ਵੱਲੋਂ ਜਾਂ
भारत सरकार वालों हज़ारां लखां नौजवान जिहड़े ने मारे गए, उस तो उल्ट इदां दे सूझवान सज्जण बाबा जी वर्गे सी जिन्हां ने उस हण प्रति जाके यूएनओ दे विच स्विट्ज़रलैंड दे विच आवाज़ चक्की, हक्कां दी आवाज़ चक्की, जिस तो बाद किते ना किते प्रैशर पै के भारत सरकार दे उपर प्रैशर बने, लोकल बॉडीज़ के उपर प्रैशर बने कि होर पता नहीं किन्ने क नौजवान जिहड़े ने ना खूनी राक्षसां दे हत्थों बच गए, अपने परिवारां दे विच वापस आ गए, किन्ने ही नौजवान जिहड़े ने इन्हां दे जेलां दे विचों, इन्हां दे चुंगलां दे विचों वापस आ गए। आस करते हाँ बाबा जी दे नाल तुहानूं साडी इह गल्लबात पसंद आई होगी, किसे होर माणमती शख्सियत दे नाल बहुत जल्दी तुहाडे तक पहुँचते हैं। तद तक लई इजाजत दिओ, प्राइड पंजाब टीवी देखते रहो। वाहिगुरू जी का खालसा, वाहिगुरू जी की फतेह। धन्यवाद जी। ताज़ा खबरां ते नवीं जानकारी भरपूर वीडियोज़ वेखण लई सबसक्राइब करो साडा यूट्यूब चैनल प्राइड पंजाब टीवी, तो साडा फेसबुक पेज प्राइड पंजाब टीवी नूं फॉलो जरूर करो ते नाल ही नाल इस नूं लाइक भी कर लवो।